असलामुअलैकुम मैं डॉक्टर माहा अपने चैनल फूड और मेडिसिन ਦੇ ਨਾਲ ਅੱਜ ਦੀ ਵੀਡੀਓ ਹੈ ਚੀਆ ਸੀਡਸ ਔਰ ਹਾਈ ਬਲੱਡ ਪ੍ਰੈਸ਼ਰ ਦੇ ਬਾਰੇ 'ਚ ਮਤਲਬ ਇਹ ਕਿ ਉਹ ਸਾਰੇ ਲੋਕ ਜਿਨ੍ਹਾਂ ਦਾ ਬਲੱਡ ਪ੍ਰੈਸ਼ਰ ਬਹੁਤ ਹਾਈ ਹੋ ਜਾਂਦਾ ਹੈ ਉਹਨਾਂ ਵਾਸਤੇ ਚੀਆ ਸੀਡਸ ਕਿਸ ਤਰ੍ਹਾਂ ਉਹਨਾਂ ਦੀ ਹੈਲਪ ਕਰਦੇ ਨੇ ਔਰ ਚੀਆ ਸੀਡਸ ਇਸ ਤਰ੍ਹਾਂ ਹੈਲਪ ਕਰਦੇ ਨੇ ਕਿ ਚੀਆ ਸੀਡਸ ਨਾ ਸਿਰਫ ਇਹ ਕਿ ਜੋ ਹਾਈ ਬਲੱਡ ਪ੍ਰੈਸ਼ਰ ਹੈ ਉਹਨੂੰ ਨੀਚੇ ਕਰਨ ਵਿੱਚ ਹੈਲਪ ਕਰਦਾ ਹੈ ਬਲਕਿ ਇਹ ਵੀ ਕਿ ਜੋ ਸਾਡਾ ਦਿਲ ਦਾ ਜੋ ਫੰਕਸ਼ਨ ਹੁੰਦਾ ਹੈ ਨੋਰਮਲ ਜੋ ਕੰਮ ਹੁੰਦਾ ਹੈ ਕਿ ਨੋਰਮਲ ਕੰਮ ਕੀ ਹੁੰਦਾ ਦਿਲ ਦਾ ਕਿ ਦਿਲ ਧੜਕਦਾ ਹੈ ਦਿਲ ਪੰਪ ਕਰਦਾ ਹੈ ਔਰ ਉਹ ਪੰਪ ਕੀ ਕਰਦਾ ਹੈ ਜੋ ਖੂਨ ਦਿਲ ਦੀ ਤਰਫ ਜਾਂਦਾ ਹੈ ਉਹਨੂੰ ਉਹ ਬਾਕੀ ਪੂਰੇ ਜਿਸਮ ਦੇ ਹਿੱਸਿਆਂ 'ਚ ਉਹਨੂੰ ਪੰਪ ਕਰਦਾ ਹੈ ਔਰ ਇੱਕ ਵਾਈਟਲ ਫੰਕਸ਼ਨ ਹੈ ਦਿਲ ਦਾ ਦਿਲ ਇੱਕ ਵਾਈਟਲ ਔਰਗਨ ਹੈ ਮਤਲਬ ਇਹ ਵੀ ਕਿ ਇਹਦੇ ਬਗੈਰ ਜ਼ਿੰਦਾ ਰਹਿਣਾ ਪੋਸੀਬਲ ਨਹੀਂ ਅਗਰ ਦਿਲ ਨਾ ਧੜਕੇ ਔਰ ਅਕਸਰ ਲੋਕ ਜਿਹੜੇ ਨੇ ਉਹਨਾਂ ਦਾ ਦਿਲ ਜਿਹੜਾ ਹੁੰਦਾ ਉਹਦਾ ਸਾਈਜ਼ ਜ਼ਿਆਦਾ ਹੋ ਜਾਂਦਾ ਹੈ ਔਰ ਉਹਦੀ ਇੱਕ ਵਜ੍ਹਾ ਜਿਹੜੀ ਹੁੰਦੀ ਹੈ ਕਿ ਬਹੁਤ ਲੰਬੇ ਅਰਸੇ ਤੱਕ ਅਗਰ ਤੁਹਾਡਾ ਬਲੱਡ ਪ੍ਰੈਸ਼ਰ ਹਾਈ ਰਹੇ ਔਰ ਤੁਸੀਂ ਪ੍ਰੋਪਰ ਉਹਦਾ ਟਰੀਟਮੈਂਟ ਨਹੀਂ ਲੈ ਰਹੇ ਤੇ ਐਜ਼ ਅ ਰਿਜ਼ਲਟ ਕੀ ਹੁੰਦਾ ਕਿ ਉਹਨੂੰ ਕੰਪਨਸੇਟ ਕਰਨ ਵਾਸਤੇ ਦਿਲ ਦਾ ਸਾਈਜ਼ ਥੋੜ੍ਹਾ ਜ਼ਿਆਦਾ ਹੋ ਜਾਂਦਾ ਹੈ ਇਸ ਲਈ ਉਹ ਸਭ ਲੋਕ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦਾ ਮਸਲਾ ਹੈ ਔਰ ਦਿਲ ਦਾ ਵੀ ਕੋਈ ਆਰਜ਼ਾ ਲਾਹ ਕੇ ਲੇਕਿਨ ਐਵੇਂ ਕਿ ਤੁਸੀਂ ਬਹੁਤ ਜ਼ਿਆਦਾ ਦਵਾਈਆਂ ਨਹੀਂ ਖਾਣਾ ਚਾਹੁੰਦੇ ਅਤੇ ਉਹਦਾ ਇੱਕ ਇਹ ਹੋਵੇ ਕਿ ਉਹ ਲੋਕ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਨਹੀਂ ਉਹ ਵੀ ਚੀਆ ਸੀਡਸ ਦਾ ਇਸਤੇਮਾਲ ਕਰਨ ਲੇਕਿਨ ਜਿਨ੍ਹਾਂ ਨੂੰ ਬਲੱਡ ਪ੍ਰੈਸ਼ਰ ਦਾ ਕੋਈ ਪ੍ਰੋਬਲਮ ਹੈ ਜਾਂ ਦਿਲ ਦਾ ਕੋਈ ਮਸਲਾ ਹੈ ਅਤੇ ਤੁਸੀਂ ਆਪਣੇ ਡਾਕਟਰ ਦੇ ਨਾਲ ਮਸ਼ਵਰਾ ਕਰਕੇ ਚੀਆ ਸੀਡਸ ਦਾ ਇਸਤੇਮਾਲ ਜ਼ਰੂਰ ਕਰੋ ਕਿਉਂਕਿ ਚੀਆ ਸੀਡਸ ਜਿਹੜੇ ਨੇ ਉਹਨਾਂ ਦੇ ਵਿੱਚ ਮੈਗਨੀਜ਼ੀਅਮ ਔਰ ਪੋਟਾਸੀਅਮ ਹੈ ਬਾਕੀ ਚੀਜ਼ਾਂ ਤਾਂ ਹੈ ਨਹੀਂ ਉਹਦੇ ਬਹੁਤ ਅੱਛੇ ਫਵਾਇਦ ਨੇ ਅਗਰ ਤੁਸੀਂ ਵੀਡੀਓ ਨਹੀਂ ਦੇਖੀ ਮੈਂ ਵੀਡੀਓ ਦਾ ਲਿੰਕ ਸ਼ੇਅਰ ਕਰ ਦਿਆਂਗੀ ਤੁਸੀਂ ਜ਼ਰੂਰ ਚੈੱਕ ਕਰਨਾ ਮੈਂ ਪੂਰੀ ਡਿਟੇਲ ਸ਼ੇਅਰ ਕੀਤਾ ਕਿ ਚੀਆ ਸੀਡਸ ਕਿਤਨੇ ਜ਼ਿਆਦਾ ਇਫੈਕਟਿਵ ਨੇ ਮੁਫੀਦ ਨੇ ਕਿਉਂਕਿ ਚੀਆ ਸੀਡ ਇੱਕ ਸੁਪਰ ਫੂਡ ਹੈ ਔਰ ਸੁਪਰ ਫੂਡ ਉਹ ਹੁੰਦੀ ਮਤਲਬ ਜਿਹਦੇ 'ਚ ਜੋ ਜ਼ਰੂਰੀ ਐਲੀਮੈਂਟਸ ਹੁੰਦੇ ਨੇ ਜੋ ਸਾਨੂੰ ਆਪਣੀ ਡਾਈਟ 'ਚ ਆਪਣੀ ਹੈਲਥ ਵਾਸਤੇ ਚਾਹੀਦੇ ਹੁੰਦੇ ਨੇ ਉਹ ਸਭ ਚੀਜ਼ਾਂ ਨੇ ਚੀਆ ਸੀਡਸ ਵਿੱਚ ਅਸੀਂ ਤੁਸੀਂ ਜ਼ਰੂਰ ਦੇਖਣਾ ਚੀਆ ਸੀਡਸ ਦਾ ਇਸਤੇਮਾਲ ਕਰੋ ਔਰ ਚੀਆ ਸੀਡਸ ਦਾ ਅੰਦਰ ਜੋ ਪੋਟਾਸੀਅਮ ਹੈ ਉਹ ਕੇਲੇ ਤੋਂ ਡਬਲ ਹੈ ਔਰ ਪੋਟਾਸੀਅਮ ਜਿਹੜਾ ਹੁੰਦਾ ਹੈ ਇੱਕ ਐਸਾ ਨਿਊਟ੍ਰੈਂਟ ਹੈ ਜੋ ਕਿ ਬਲੱਡ ਪ੍ਰੈਸ਼ਰ ਨੂੰ ਵੀ ਨੀਚੇ ਕਰਦਾ ਹੈ ਔਰ ਦੂਸਰਾ ਜੋ ਸਾਡੇ ਦਿਲ ਦੀ ਜੋ ਸਿਹਤ ਹੈ ਹਾਰਟ ਹੈਲਥ ਹੈ ਉਹਦੇ ਵਾਸਤੇ ਬਹੁਤ ਅੱਛਾ ਹੈ ਉਹਨੂੰ ਰੈਗੂਲੇਟ ਕਰਦਾ ਦੋਨੋਂ ਹਾਰਟ ਹੈਲਥ ਨੂੰ ਵੀ ਔਰ ਬਲੱਡ ਪ੍ਰੈਸ਼ਰ ਨੂੰ ਵੀ ਇਸ ਲਈ ਉਹ ਸਭ ਲੋਕ ਜੋ ਬਹੁਤ ਪਰੇਸ਼ਾਨ ਨੇ ਆਪਣੇ ਬਲੱਡ ਪ੍ਰੈਸ਼ਰ ਤੋਂ ਦਵਾਈਆਂ ਖਾ ਕੇ ਵੀ ਸਹੀ ਨਹੀਂ ਹੋ ਰਿਹਾ ਅਤੇ ਤੁਸੀਂ ਕੋਸ਼ਿਸ਼ ਕਰੋ ਕਿ ਇੱਕ ਤਾਂ ਆਪਣੀ ਜੋ ਡੇਲੀ ਲਾਈਫ ਸਟਾਈਲ ਉਹਨੂੰ ਥੋੜ੍ਹਾ ਐਕਟਿਵ ਕਰੋ ਕੋਸ਼ਿਸ਼ ਕਰੋ ਕਿ ਤੁਸੀਂ ਡੇਲੀ ਬੇਸਿਸ 'ਤੇ ਅਗਰ ਡੇਲੀ ਨਹੀਂ ਕਰ ਸਕਦੇ ਰੋਜ਼ ਨਹੀਂ ਤੁਸੀਂ ਕੋਈ ਐਕਸਰਸਾਈਜ਼ ਜਾਂ ਵਾਕ ਕਰ ਸਕਦੇ ਤਾਂ ਕਮ ਅਜ਼ ਕਮ ਹਫ਼ਤੇ 'ਚ 3 ਦਫਾ ਜਿਹੜਾ ਵੇ ਅੱਧਾ ਘੰਟਾ ਜਿਹੜਾ ਵੇ ਕੋਈ ਆਪਣੇ ਸਕੈਜੂਲ ਵਿੱਚੋਂ ਟਾਈਮ ਕੱਢ ਕੇ ਤੁਸੀਂ ਜ਼ਰੂਰ ਕੋਈ ਵਾਕ ਜਾਂ ਐਕਸਰਸਾਈਜ਼ ਨੂੰ ਜ਼ਰੂਰ ਕਰੋ ਉਹ ਬਲੱਡ ਪ੍ਰੈਸ਼ਰ ਨੂੰ ਘੱਟ ਕਰਨ ਵਿੱਚ ਬਹੁਤ ਹੈਲਪ ਕਰਦੀ ਹੈ ਔਰ ਇਹਦੇ ਨਾਲ ਜੋ ਚੀਆ ਸੀਡਸ ਨੇ ਉਹਨਾਂ ਦਾ ਇਸਤੇਮਾਲ ਕਰੋ ਔਰ ਇੱਕ ਹੋਰ ਚੀਜ਼ ਕਿ ਪਲੀਜ਼ ਜਦੋਂ ਵੀ ਤੁਸੀਂ ਚੀਆ ਸੀਡਸ ਦਾ ਇਸਤੇਮਾਲ ਕਰੋ ਅਤੇ ਉਹਨੂੰ ਹਮੇਸ਼ਾ ਪਾਣੀ ਦੇ ਵਿੱਚ ਜਾਂ ਕਿਸੇ ਹੋਰ ਆਪਣੇ ਲਿਕੁਇਡ ਦੇ ਵਿੱਚ ਜਾਂ ਦਹੀਂ ਦੇ ਵਿੱਚ दूध ਵਿੱਚ ਜਾਂ ਆਪਣੀ ਕੋਈ ਸਮੂਦੀ ਬਣਾ ਰਹੇ ਹੋ ਤਾਂ ਉਹਦੇ ਵਿੱਚ ਪਹਿਲੇ ਐਡ ਕਰਕੇ ਉਹਨੂੰ ਅੱਛੀ ਤਰ੍ਹਾਂ ਮਿਕਸ ਕਰਕੇ ਔਰ ਕਮ ਅਜ਼ ਕਮ 5-10 ਮਿੰਟ ਵਾਸਤੇ ਛੋੜ ਦਿਓ ਜਾਂ ਓਵਰਨਾਈਟ ਵੀ ਤੁਸੀਂ ਛੋੜ ਸਕਦੇ ਹੋ ਔਰ ਤਾਂ ਕਿ ਉਹ ਅੱਛੀ ਤਰ੍ਹਾਂ ਸਵੈਲ ਹੋ ਜਾਣ ਤਾਂ ਫਿਰ ਤੁਸੀਂ ਇਸਤੇਮਾਲ ਕਰੋ ਕਿਉਂਕਿ ਅਗਰ ਤੁਸੀਂ ਉਹਦਾ ਡਰਾਈ ਇਸਤੇਮਾਲ ਕਰੋ ਤਾਂ ਉਹਦੇ ਚੋਕਿੰਗ ਹੈਜ਼ਰਡਸ ਵੀ ਹੁੰਦੇ ਨੇ ਜੋ ਕਿ ਆਪਣੇ ਆਪ ਵਿੱਚ ਇੱਕ ਬਹੁਤ ਵੱਡਾ ਹੈਜ਼ਰਡ ਹੈ ਇਸ ਲਈ ਤੁਸੀਂ ਉਹਨੂੰ ਇਸਤੇਮਾਲ ਖੁਸ਼ਕ ਹਾਲਤ ਵਿੱਚ ਨਹੀਂ ਕਰੋ ਹਮੇਸ਼ਾ ਕਿਸੇ ਨਾ ਕਿਸੇ ਚੀਜ਼ ਵਿੱਚ ਐਡ ਕਰਕੇ ਖਾਸ ਤੌਰ 'ਤੇ ਕਿਸੇ ਲਿਕੁਇਡ ਵਿੱਚ ਐਡ ਕਰਕੇ ਤਾਂ ਉਹਦਾ ਤੁਸੀਂ ਇਸਤੇਮਾਲ ਕਰੋ ਅਤੇ ਬਸ ਇਹ ਸੀ ਅੱਜ ਦੀ ਵੀਡੀਓ ਉਮੀਦ ਹੈ ਤੁਹਾਨੂੰ ਪਸੰਦ ਆਏਗੀ ਔਰ ਤੁਸੀਂ ਔਰ ਜੋ ਵੀ ਹੈ ਤੁਸੀਂ ਹਮੇਸ਼ਾ ਆਪਣੇ ਮੁਆਲਿਜ ਆਪਣੇ ਡਾਕਟਰ ਦੇ ਨਾਲ ਕੋਈ ਵੀ ਮੇਜਰ ਜੋ ਚੇਂਜ ਹੁੰਦਾ ਉਹਨੂੰ ਕਰਨ ਤੋਂ ਪਹਿਲੇ ਡਾਕਟਰ ਦੇ ਨਾਲ ਜ਼ਰੂਰ ਰਾਬਤਾ ਕਰੋ ਔਰ ਅਗਰ ਕੋਈ ਸਵਾਲ ਹੈ ਤੁਸੀਂ ਨੀਚੇ ਕਮੈਂਟ ਬਾਕਸ ਵਿੱਚ ਪੁੱਛ ਸਕਦੇ ਹੋ ਔਰ ਅਗਰ ਤੁਸੀਂ ਈਮੇਲ ਕਰਨਾ ਚਾਹੋ ਤਾਂ ਮੇਰਾ ਈਮੇਲ ਆਈਡੀ ਮੇਰੇ ਡਿਸਕ੍ਰਿਪਸ਼ਨ ਬਾਕਸ ਵਿੱਚ ਹੈ ਤੁਸੀਂ ਈਮੇਲ ਵੀ ਕਰ ਸਕਦੇ ਹੋ ਔਰ ਫੈਮਲੀ ਫਰੈਂਡਸ ਦੇ ਨਾਲ ਸ਼ੇਅਰ ਕਰਨਾ ਔਰ ਬਸ ਮਿਲਣਾ ਆਪਣੀ ਅਗਲੀ ਵੀਡੀਓ 'ਚ ਇਨਸ਼ਾ ਅੱਲਾਹ ਤਾਲਾ